ਉਹ ਮੈਨੂੰ ਸਮਝ ਨਹੀਂ ਆਉਂਦੀ ਬਾਪੂ ਦੀ, ਉਹ ਸਾਰਿਆਂ ਡੰਗਰਾਂ ਨੂੰ ਪੱਠੇ, ਉਹ ਚੋਰਾਂ ਨੂੰ ਮੈਂ ਪਾਉਂਦਾ ਰਹਿਣਾ, ਉਹ ਖੂਹ ਤੇ ਜਾ ਕੇ ਪਾਣੀ ਮੈਂ ਲਾਵਾਂ, ਇਹ ਮੇਰਾ ਬਾਪੂ ਅਜੇ ਵੀ ਮੇਰੇ ਤੇ ਆਪਣਾ ਮੋਹਰੀ ਜੱਟ ਰਾਜ ਲੈਂਦਾ, ਉਹ ਮੈਨੂੰ ਸਮਝ ਨਹੀਂ ਆਉਂਦੀ ਉਹ ਮੇਰਾ ਬਾਪੂ ਕੀ ਕਰਦਾ, ਮੈਨੂੰ ਸਮਝ ਨਹੀਂ ਆ ਰਹੀ ਉਹਦੀ ਗੱਲ ਦੀ। ਓ ਮੁੰਡਿਆ ਸੱਚੇ ਜਾਵਾ ਬਾਪੂ ਤੋਂ। ਓ ਮੱਖਣ ਸਿਆ, ਓ ਗੱਲ ਸੁਣਾ ਮੇਰੀ, ਉਹ ਸਾਰਾ ਦਿਨ ਓ ਤੂੰ ਬੰਤੋ ਦੇ ਮਗਰ ਮਗਰ ਟੁਰਿਆ ਫਿਰਨਾ, ਆ ਮੁੰਡਿਆ ਡੰਗਰ ਸਾਰੇ ਭੁੱਖੇ ਖੜੇ ਨੇ, ਉਹ ਤੈਨੂੰ ਇਸ ਗੱਲ ਦਾ ਨਹੀਂ ਪਤਾ ਲੱਗਾ ਉਹ ਮੈਂ ਇਹਨਾਂ ਨੂੰ ਪੱਠੇ ਪਾਉਣੇ ਨੇ ਕਿ ਪਾਣੀ ਪਿਆਉਣਾ, ਉਹ ਖੂਹ ਤੇ ਵੀ ਚਲਾ ਜਾਇਆ ਕਰ, ਸਾਰਾ ਦਿਨ ਬੰਤੋ ਦਾ ਨਾਂ ਇਹਨਾਂ ਲੈਂਦਾ ਰਿਹਾ। ਬਾਪੂ ਉਹ ਤੂੰ ਜਿਹੜੀ ਵੀ ਗੱਲ ਕਹੀ ਉਹ ਮੈਂ ਤੇਰੀ ਆਪ ਮੀਨ ਕੀਤੀ, ਉਹ ਲੇਕਿਨ ਮੈਂ ਬੰਦੋ ਤੋਂ ਬਗੈਰ ਨਹੀਂ ਰਹਿ ਸਕਦਾ, ਸੌ ਮੂਰਾਂ ਦੀ ਆਹੋ ਆਪਣਾ। ਉਹ ਮੇਰੀ ਗੱਲ ਸੁਣ ਲੈ, ਉਹ ਤੂੰ ਕਮਲਿਆ ਜਾਂਦਿਆ ਸਾਰਾ ਦਿਨ ਉਹ ਬੰਤੋ ਕੇ ਘਰ ਵੜਿਆ ਰਹਿਣਾ, ਤੇਰੇ ਮੂੰਹ ਤੇ ਗੱਲਾਂ ਨਹੀਂ ਪੈਂਦੀਆਂ। ਉਹ ਬਾਪੂ ਜਿੱਦਾਂ ਤੂੰ ਸਾਰੀ ਜਾਤੀ ਵੜਿਆ ਰਿਹਾ ਓਦਾਂ ਹੀ ਮੈਂ ਮੂਰਖਾ ਵੜਿਆ ਰਿਹਾ, ਉਹ ਹੁਣ ਮੈਨੂੰ ਪਤਾ ਲੱਗਾ ਵੀ ਅੱਜ ਉਹ ਖੇਤਾਂ ਵਿੱਚ ਆਈ ਹੋਈ ਤੇ ਮੈਂ ਜਾਣਾ ਜ਼ਰੂਰ ਹੀ ਪਊ। ਬਾਪੂ ਉਹ ਮੇਰੀ ਗੱਲ ਸੁਣ ਲੈ ਮੱਖਣ ਸਿਆ, ਉਹ ਕਮਲਿਆ ਜਾਂਦਿਆ ਮੁੰਜੀ ਸਾਰੀ ਆਪਣੀ ਉੱਥੇ ਖੜੀ, ਉਹ ਕਮਲਿਆ ਮੱਕੀ ਸਾਰੀ ਖੜੀ, ਉਹ ਖਰਾਬ ਹੋ ਜਾਏਗੀ, ਮੰਡੀ ਸੁੱਟਾਂਗੇ, ਤੂੰ ਪੈਸਾ ਧੇਲਾ ਲਿਆਵਾਂਗੇ ਤੇ ਬੱਚਿਆਂ ਨੂੰ ਖਵਾਵਾਂਗੇ। ਉਹ ਮੇਰੇ ਵੱਲੋਂ ਸਾਰਾ ਕੁਛ ਸੁਭਾਅ ਹੋ ਜਾਏ, ਉਹ ਮੈਂ ਕਿਸੇ ਸ਼ਹਿਰ ਨੂੰ ਕੀ ਛੱਡਣਾ, ਉਹ ਮੇਰਾ ਬੰਤੋ ਨਾਲ ਪਿਆਰ ਤੇ ਮੈਂ ਤਾਂ ਬੰਤੋ ਕੋਲ ਜਾਣਾ ਹੈ। ਤੈਨੂੰ ਆਣਾ, ਉਹ ਇੰਨੀ ਸ਼ਰਾਬ ਨਾ ਪੀਆ ਕਰ ਮੱਖਣ ਸਿਆ, ਸ਼ਰਾਬ ਨਾ ਪੀਆ ਕਰ। ਬਾਪੂ ਮੈਂ ਨਾ ਪੀਵਾਂ ਤੇ ਮੈਨੂੰ ਬੰਤੋ ਦਾ ਸਰੂਰ ਹੀ ਨਹੀਂ ਆਉਂਦਾ। ਉਹ ਤੂੰ ਹਟ ਜਾ ਕਰ, ਤੈਨੂੰ ਮੈਂ ਕਿਸੇ ਦਿਨ ਫੜ ਕੇ ਤੇ ਫਾਏ ਲਾ ਦਿਆਂਗਾ। ਉਹ ਤੂੰ ਮੈਨੂੰ ਕੀ ਫਾਏ ਲਾਉਣਾ, ਉਹ ਮੈਂ ਆਪ ਹੀ ਫਾਏ ਲੱਗ ਗਿਆ ਬੰਤੋ ਦੇ ਗੁੱਸੇ ਨਾਲ। ਉਹ ਬਾਪੂ ਉਹ ਮੈਂ ਬੰਤੋ ਤੋਂ ਬਗੈਰ ਨਹੀਂ ਰਹਿ ਸਕਦਾ ਆਪਣਾ। ਉਹ ਮੇਰੀ ਗੱਲ ਸੁਣ ਲੈ, ਉਹ ਜੇ ਤੂੰ ਬੰਤੋ ਤੋਂ ਬਗੈਰ ਨਹੀਂ ਰਹਿ ਸਕਦਾ